ਆਪਾਂ ਉੱਥੇ ਬੈਠੇ ਆ ਬਾਹਰ Say
हेलो हाँ जी, अज असी सारे ने गुरु घर मत्था टेकन तो बाद अकाल तख्त साहब से अरदास की है। पूरे देश वालों पंजाबियों वालों गुरु घर का ऊट आसरा लिया वा ते सच्चे पातशाह को यह अरदास की है कि किसान मजदूर लहर की पंजाबियों की देशवासियों की जड़िया उन्हों दी मंगा वा वो मनन तो बाद उन्हों दी जित होवे ते केंद्र सरकार नू मोदी जी नू सतगुर सत मुक्ति बख्शे ते ओह हमदर्दी पूर्वक जिहड़े किसानां दे मसले हल कर। अगला प्रोग्राम की है तुहाडा? अज असी 7 बजे तो बाद इत्थों वड्डा काफला रवाना कर रहे हैं मुड़ के ब्यास कोलिया ये तो गा दराहे तो अगे जाके साडा हजारां बाकी जिलों का हजारां वहीकलों का काफला तकरीबन 50,000 दिल के किसान होगा वो जिहड़ा वा शंभू बार्डर पंजाब का अज ही क्रॉस करांगे पिपली तो अगे जाके शाह मारकंडा जिहड़ा वा उत्थे स्टे करांगे रात सहित 10-11 वजे तो फिर अगले दिन दिल्ली वल नूं कूच करांगे। ਧੰਨਵਾਦ। ਹਾਂਜੀ, ਅੱਜ ਦਰਬਾਰ ਸਾਹਿਬ ਅਰਦਾਸ ਕੀਤੀ ਹੈ, ਕੀ ਕਹਿਣਾ ਚਾਹੋਗੇ? ਅਸੀਂ ਕਿਸਾਨ ਮਜ਼ਦੂਰ ਸਿੰਘ ਅਸੋਸੀਏਸ਼ਨ ਪੰਜਾਬ ਵੱਲੋਂ ਅੱਜ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਚਰਨਾਂ 'ਚ ਉਹਨਾਂ ਦੇ ਨਤਮਸਤਕ ਹੋ ਕੇ ਅਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅਤੇ ਇੱਥੋਂ ਅਸੀਂ ਆਪਣਾ ਦੂਸਰਾ ਜਥਾ ਜਿਹੜਾ ਵਾ ਦਿੱਲੀ ਵਾਸਤੇ ਰਵਾਨਾ ਕਰਨ ਲੱਗੇ ਹਾਂ ਕਿਉਂਕਿ ਸਾਡੇ ਖੇਤੀ ਕਾਨੂੰਨ ਜਿਹੜੇ ਆ ਲਾਗੂ ਕਰਨ ਮੋਦੀ ਸਰਕਾਰ ਨੇ ਜੋ ਕੀਤਾ ਉਹਨਾਂ ਦੇ ਖਿਲਾਫ਼ ਸਾਡਾ ਮੋਰਚਾ ਚੱਲ ਰਿਹਾ ਉਹਦੀ ਫਤਿਹ ਵਾਸਤੇ ਉਹ ਸੰਘਰਸ਼ ਨੂੰ ਹੋਰ ਬਲ ਦੇਣ ਵਾਸਤੇ ਅਤੇ ਮੋਦੀ ਸਰਕਾਰ ਦੇ ਖਿਲਾਫ਼ ਜਿਹੜਾ ਪੂਰਾ ਸੰਘਰਸ਼ ਭਖਾਉਣ ਵਾਸਤੇ ਅੱਜ ਸਾਡਾ ਸਰਵਣ ਸਿੰਘ ਪੰਧੇਰ ਸਾਡੇ ਸੂਬਾ ਜਨਰਲ ਸਕੱਤਰ ਨੇ ਸਤਨਾਮ ਸਿੰਘ ਜੀ ਪੰਨੂ ਜਿਹੜੇ ਆ ਸਾਡੇ ਸੂਬਾ ਪ੍ਰਧਾਨ ਉਹਨਾਂ ਦੀ ਅਗਵਾਈ 'ਚ ਜਿਹੜਾ ਬਹੁਤ ਵੱਡਾ 50,000 ਦੇ ਕਰੀਬ ਸਾਡਾ ਜਿਹੜਾ ਜਥਾ ਵਾ ਉਹ ਦਿੱਲੀ ਨੂੰ ਅਜੀ ਰਵਾਨਾ ਕਰ ਲਏਗੇ ਇਸ ਕਰਕੇ ਅਸੀਂ ਗੁਰੂ ਰਾਮਦਾਸ ਜੀ ਚਰਨਾਂ 'ਚ ਅਰਦਾਸ ਬਾਹੇ ਬੇਨਤੀ ਕਰਕੇ ਤੁਰੇ ਵੀ ਮਹਾਰਾਜ ਸਾਨੂੰ ਬਲ ਬਖਸ਼ੇ ਅਤੇ ਸਾਡਾ ਜਿਹੜਾ ਮੋਰਚਾ ਵਾ ਫਤਿਹ ਕਰੇ। 12 ਤੇ 14 ਤਰੀਕ ਦਾ ਕੀ ਪ੍ਰੋਗਰਾਮ ਹੈ? ਜੋ ਵੀ ਵੇਖੋ ਦੇਸ਼ ਪੱਧਰੀ ਕਾਲ ਆਈ ਆ ਪਹਿਲਾਂ ਵੀ ਅਸੀਂ ਲਾਗੂ ਕੀਤੀ ਆ ਅਤੇ ਗਾਂਹ ਵੀ ਜਿਹੜਾ ਵਾ ਪੂਰੀ ਤਰ੍ਹਾਂ ਨਾਲ ਲਾਗੂ ਕਰਾਂਗੇ ਕਿਉਂਕਿ ਸਾਡੇ ਦੇਸ਼ ਦੇ ਜਿਹੜਾ ਵਾ ਅੱਜ ਸਾਡੀ ਹੋਂਦ ਨੂੰ ਖਤਰਾ ਸਾਡੀ ਖੇਤੀ ਨੂੰ ਖਤਰਾ ਵਾ ਉਹਦੇ ਵਾਸਤੇ ਅਸੀਂ ਆਪਣੀ ਹੋਂਦ ਅਤੇ ਖੇਤੀ ਬਚਾਉਣ ਦਾ ਸਾਰਾ ਕਰਨ ਵਾਸਤੇ ਬਿਲਕੁਲ ਜਿਹੜਾ ਵਾ ਅਸੀਂ ਜੋ ਕਾਲ ਆਉਂਦੀ ਉਹਨੂੰ ਲਾਗੂ ਕਰਾਂਗੇ। ਅਤੇ ਮੋਦੀ ਵੱਲੋਂ ਨਾ ਮੰਨਣ ਕਰਕੇ ਤੁਹਾਡੀ ਡਿਮਾਂਡਾਂ ਨਹੀਂ ਮੰਨੀਆਂ ਜਾਂਦੀਆਂ ਉਹਦੇ ਬਾਰੇ? ਬਿਲਕੁਲ ਜੀ, ਸਾਡਾ ਮੋਰਚਾ ਉੱਥੇ ਲਾਗੂ ਰਹੂਗਾ ਉਹਦੇ ਵਾਸਤੇ ਜੇ ਆਰ ਪਾਰ ਦਾ ਵੀ ਸੰਘਰਸ਼ ਕਰਨਾ ਪਿਆ ਤਾਂ ਉਹ ਵੀ ਅਸੀਂ ਕਰਾਂਗੇ।